ਫਿਤਰੀ ਗੱਲ ਹੈ ਸਾਨੂੰ ਮੈਨੂੰ ਤੀਸਰਾ ਘੰਟਾ ਹੈ ਮੈਂਬਰ ਤਿਆਗ ਕੇ ਬੈਠੇ ਹਾਂ ਠੀਕ ਹੋ ਗਏ ਤੁਹਾਨੂੰ ਫਿਰ ਸਲਾਮ ਹੈ ਤੁਸੀਂ ਇਮਾਮ ਹੁਸੈਨ ਦੇ ਜ਼ਦਾਰ ਹੋ ਤੁਹਾਡੀ ਜੁੱਤੀ ਦੀ ਧੂੜ ਸਾਡੇ ਤੋਂ ਅਫਸਲ ਹੈ ਮੈਂ ਆਪਣੀ ਗੱਲ ਕਰਾਂ ਕਿਸੇ ਦੇ ਮਿਜ਼ਾਜ ਦਾ ਨਹੀਂ ਪਤਾ ਮੈਂ ਤੁਹਾਨੂੰ ਸਲਾਮਤ ਰੱਖੀ ਜੌਹਰੇ ਜ਼ਬਤ ਕੇ ਅੱਕਾ ਸੇ ਡਰ ਲਗਤਾ ਹੈ ਮੁਹੰਮਦ ਅਫਰ ਸ਼ਾਹ ਜੀ ਸੁਬਾਹ ਦੇ ਮੈਂ ਸੁਣ ਰਿਹਾ ਵੀ ਕੋਈ ਸਿਆਲਕੋਟ ਤੋਂ ਸਹੀ ਦੇ ਕਿਨਾਰੇ ਪਿਆ ਮਰਦਾ ਕਮਾਲ ਕੀਤੀ ਹੁੰਦੇ ਹੋ ਅਮਰੀ ਸ਼ਾਹ ਜੀ ਮੈਂ ਗੱਲ ਮੁਕੰਮਲ ਕਰਸਾਂ ਫੌਰਨ ਕਸੀਦਾ ਸ਼ੁਰੂ ਕਰਦੇ ਸੀ ਜੌਹਰੇ ਜ਼ਬਤ ਕੇ ਅੱਕਾ ਸੇ ਡਰ ਲਗਤਾ ਹੈ ਕੌਣ ਪਿਆਦਾ ਕਿੱਥੇ ਪਿਆਦਾ ਕਰਬਲਾ ਦਾ ਮੈਦਾਨ ਅਲੀ ਹਸੈਨ ਹੁਸੈਨ ਬਾਦਸ਼ਾਹ ਨੂੰ ਬੁਲਾਇਆ ਹੁਸੈਨ ਵੀਰ ਜਿਸ ਕਮੀ ਨੇ 9 ਲੱਖ ਫੌਜ ਭੇਜੀ ਹੈ ਉਹ ਆਪ ਕਰਬਲਾ ਆਇਆ ਹੈ ਹੁਸੈਨ ਫਰਮਾਇਆ ਨਹੀਂ ਹੁਸੈਨ ਫਰਮਾਇਆ ਕਿਉਂ ਨਹੀਂ ਆਇਆ ਗਾਜ਼ੀ ਦਾ ਨੌਕਰ ਬੋਲੇ ਦੂਸਰੇ ਨੂੰ ਛੁੱਟੀ ਤੇ ਹੁਸੈਨ ਬਾਦਸ਼ਾਹ ਫਰਮਾ ਰਹੇ ਜੌਹਰੇ ਜ਼ਬਤ ਕੇ ਅੱਕਾ ਸੇ ਡਰ ਲਗਤਾ ਹੈ ਜੰਗ ਮੇਂ ਤਪਤੀ ਹੋਈ ਪਿਆਸ ਸੇ ਡਰ ਲਗਤਾ ਹੈ ਇਸ ਲਈ ਕਰਬਲ ਮੇਂ ਖੁਦ ਆਇਆ ਨਹੀਂ ਯਜ਼ੀਦ ਹੁਸਕੋ ਜ਼ੈਨਬ ਤੇਰੇ ਅੱਬਾਸ ਸੇ ਡਰ ਲਗਤਾ ਸ਼ਾਬਾਸ਼ ਹੱਥ ਉੱਚੇ ਬੋਲ ਸਾਰੇ ਹੈਦਰੀ ਅੱਲਾ ਤੁਹਾਨੂੰ ਸਲਾਮਤ ਰੱਖੇ ਆਹ ਬਈ ਕਿੱਥੇ ਗਿਆ ਨਹੀਂ ਪਰ ਆਉਂਦਾ ਸ਼ੇਰ ਬਿਸਮਿਲ੍ਲਾ ਅੱਛਾ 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 ਵਾਹ ਵਾਹ ਮਾਸ਼ਾਅੱਲਾ ਸਾਰੇ ਭਾਈ ਹੋ ਦੁਨੀਆ ਤੇ ਬਸੇ ਸ਼ਰਫ ਮਿਲਿਆ ਹੈ ਅੱਬਾਸ ਨੂੰ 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 ਦੁਨੀਆ ਮੁਲਤਾਨ ਵਾਲੇ ਹੋ ਸੁਬਾਹ ਦੇ ਜ਼ਾਕਰੀਨ ਮਾਸ਼ਾਅੱਲਾ ਪੜ੍ਹੀ ਜਾ ਰਹੇ ਨੇ ਤੁਸੀਂ ਸੁਣੀ ਜਾ ਰਹੇ ਹੋ ਫਰਦੇ ਸਾਨੀ ਪੜ੍ਹਨ ਲੱਗਾ ਮੁਕਾਈ ਵੀਰਮ ਜਲਦੀ ਹੈਦਰੀ ਫਰਦੇ ਸਾਨੀ ਪੜ੍ਹਨ ਲੱਗਾ ਬਾਬਾ ਜੀ ਤੁਸੀਂ ਗੁਜਰਾਤ ਤੋਂ ਆਏ ਹੋ ਤੁਸੀਂ ਸਿਆਲਕੋਟ ਤੋਂ ਸਿਆਲਕੋਟ ਔਰ ਗੁਜਰਾਤ ਮੇਰੇ ਸੱਜੇ ਖੱਬੇ ਮੌਜੂਦ ਹੈ ਜ਼ਰਾ ਇੰਜ ਮੂੰਹ ਕਰਿਆ ਜੇ ਜ਼ਰਾ ਮੁਲਤਾਨ ਦਾ ਮਿਆਰ ਵੇਖਿਆ ਜੇ ਕਿਉਂਕਿ ਮੈਂ ਇਹਨਾਂ ਦਾ ਮਿਆਰ ਜਾਣਨਾ ਮੇਰੇ ਬਸ ਵਿਖੇ ਦੁਨੀਆ ਤੇ ਬਸੇ ਸ਼ਰਫ ਮਿਲਿਆ ਹੈ ਅੱਬਾਸ ਨੂੰ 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 ਜਲਦੀ ਨਮਾਜ਼ਾਂ ਦੇ ਵਿੱਚ ਅੱਲਾ ਨਜ਼ਰ ਆਉਂਦਾ ਹੈ ਉਹ ਬੀਬੀ ਸਜਦੇ ਦੇ ਮੰਗਿਆ ਹੈ ਅੱਬਾਸ ਬੀਬੀ ਸਜਦੇ ਦੇ ਵਿੱਚ ਮੰਗਿਆ ਹੈ ਹੱਥ ਉੱਚੇ ਲਾਲ ਕਲੰਦਰ ਮੰਗਿਆ ਹੈ ਅੱਬਾਸ ਨੂੰ ਬੀਬੀ ਸਜਦੇ ਦੇ ਵਿੱਚ ਮੰਗਿਆ ਹੈ ਅੱਬਾਸ ਨੂੰ ਬੀਬੀ ਸਜਦੇ ਦੇ ਵਿੱਚ ਮੰਗਿਆ ਹੈ ਅੱਬਾਸ ਨੂੰ ਬੀਬੀ ਸਜਦੇ ਦੇ ਵਿੱਚ ਮੰਗਿਆ ਹੈ ਅੱਬਾਸ ਨੂੰ ਮਿਹਰਬਾਨੀ ਜੀ ਜਿਵੇਂ ਦਰਾਜ ਇੱਕ ਦਫਾ ਫਿਰ ਦੁਹਰਾ ਰਹੇ ਦੁਨੀਆ ਤੇ ਬਸ ਸ਼ਰਫ ਮਿਲਿਆ ਹੈ ਅੱਬਾਸ ਨੂੰ ਦੁਨੀਆ ਤੇ ਬਸੇ ਸ਼ਰਫ ਮਿਲਿਆ ਹੈ ਅੱਬਾਸ ਨੂੰ ਦੁਨੀਆ ਤੇ ਬਸੇ ਸ਼ਰਫ ਮਿਲਿਆ ਹੈ ਅੱਬਾਸ ਨੂੰ ਜੈਨੀ ਨਮਾਜ਼ਾਂ
شبان غازی دی آمد نوکر عباس دا بولے دوسرے نے میرے بارے چھٹی ہے جڑا عالم نوں جھکدا ہے چار شبان غازی دی آمد علی علی نوں چایا علی اپنے آپ نوں چایا علی اپنے چہرے دی زیارت آپ کیتی نبی ہاتھ بن کے کہ سرکار دسو تے صحیح تہاڈے پتر دی شان کیا ہے مسکرا کے علی پھر ایندی اکھیاں دے وچ پنج تل دی حقیقت اللہ اکبر جیو سارے سارے بھائی سارے ہاتھ اچے مولا تعالی سلامت رکھے مرشد علی سرکار عباس دا متھا جو کہ بابا ظفر جی پیاد ایندی اکھیاں دے وچ جتنے لائف پہ چلتے ہو ذرا کیمرے موڑے جی متھے تے فوکس کریا جے ہولڈ کری ہولڈ ہولڈ یار دراز ہوئے گل مکمل کرا تے میرے پاس ویکھ میں پیدا ایندی اکھیاں دے وچ قصیدہ پڑھن لگا قصیدے دی دوسری سطرے چھویں بادشاہ دا فرمان کوٹ کر رہے ہیں قصیدے دی دوسری سطرے دوروں ساؤنڈ آیا تلا گنگ تو جدو میں اکھاں اتنی تار ودا چھوڑی میں بندے دا کم از کم موڈا ہلا لواں جا کے توڑ فرد سانی پڑھن لگا میں داد نہیں چاہی دی داد وہ منگ دے جنہوں کدے لبے نا میں نہیں داد چاہی دی میں نے امام حسین دے ماتمی دی دعا چاہی دی بابا نجم شاہ جی فرد سانی چھے میں بادشاہ دا فرمان کوٹے تو انہوں ویکھنا بھی کڑے کڑے متھے تے وٹ ہم دے کیمرے آلے ذرا الٹ ہو جائے جے متھے تے فوکس کرے جی تے وٹا وے کم از کم کیمرہ اے تے شکلہ وے دے نیت وے دے ملتان دی دھرتی سر چو میرے پاس ویک میں پیدا نام حیدر سے جو جلتا ہے وہ کیا لگتا ہے نام حیدر سے جو جلتا ہے وہ کیا لگتا ہے نام حیدر سے جو جلتا ہے وہ کیا لگتا ہے وہ مسلح پہ بھی شیطان کھڑا لگتا ہے وہ مسلح پہ بھی شیطان کھڑا لگتا ہے شیر پڑھیے
ਸ਼ਹਿਰੀ ਨੂੰ ਜਾਣਦੇ ਉਹਨੂੰ ਸ਼ਹਿਰੀ ਨੂੰ ਲੈ ਸਈਦ ਸੀ ਬਚ ਗਈ ਨਮਾਜ਼ ਕੈਸੇ ਮੁੱਲਾ ਹੈ ਬੇਖਬਰ ਅੱਛਾ ਅਰੇ ਤੌਹੀਦ ਕੀ ਮੰਜ਼ਿਲ ਕੀ ਸਦਾ ਢੂੰਡ ਰਹਾ ਹੈ ਜਬ ਅਜ਼ਮਤ ਹੈ ਕੁਬਰਾ ਤੁਮੇ ਯਾਦ ਨਹੀਂ ਹੈ ਬੇਕਾਰ ਕੇ ਸਜਦਾ ਮੈਂ ਖੁਦਾ ਜ਼ਿੰਦਗੀ ਦੇ ਨਾਲ ਹੋਵੇ ਮੇਰੇ ਬਸ ਵਿੱਚ ਨੂੰ ਸ਼ਹਿਰੀ ਨੂੰ ਜਾਣ ਦਿਓ ਅਦੇ ਅਲੀ ਰੱਬੇ ਤਲਵਾਰ ਮਾਰੀ ਮੇਰੇ ਮੁਰਸ਼ਿਦ ਅਲੀ ਸਰਤੰਤ ਜੁਦਾ ਉੱਠ ਕੇ ਅੱਗੇ ਸ਼ੱਕ ਹੀ ਹੁਣ ਪੱਕੇ ਸਈਦ ਇੱਥੇ ਬਹਿ ਕੇ ਇੰਜ ਵੇਖੀ ਸੱਤਰ ਆਖਾ ਅੱਗੇ ਸ਼ੱਕ ਹੀ ਹੁਣ ਪੱਕੇ 70 ਵਾਰੀ ਮਾਰਿਆ 70 ਵਾਰੀ ਜਿੰਦਾ ਉੱਠ ਕੇ ਦੇ ਅੱਗੇ ਸ਼ੱਕ ਹੀ ਹੁਣ ਪੱਕੇ ਤੇ ਅਲੀ ਪਿਆ ਦਿਨ ਤੈਨੂੰ ਪਤਾ ਹੀ ਨਹੀਂ ਉਹ ਮੇਰਾ ਰੱਬ ਹੈ ਮੁਝ ਕੋ ਖੁਦਾ ਕਹਿਤਾ ਹੈ ਉਹ ਮੇਰਾ ਰੱਬ ਹੈ ਜਾਗੀ ਜਾਗੀ ਅਲਾਵਾਸੇ ਜਾਗੀ ਅਲਾਵਾਸੇ ਅਲਾਵਾਸੇ ਅਲਾ ਇਹ ਵੇਖੀ ਕਿਸੇ ਬੈਠੇ ਤੇ ਬੈਠੋ ਮੈਂ ਤੇ ਹਿਲਾ ਛੁੱਟੀ ਮੇਰਾ ਰੱਬ ਖੁਦਾ ਕਹਿ ਸੱਚ ਹੈ ਮੇਰੇ ਦਿਲ ਮੇ ਖੁਦਾ ਰਹਿਤਾ ਹੈ ਕਿਆ ਬਾਤ ਸੱਚ ਹੈ ਕਿਆ ਬਾਤ ਹੈ ਮੁਲਤਾਨ ਦੀ ਖੁਦਾ ਰਹਿਤਾ ਹੈ ਮਾਰ ਕੇ ਮੌਲਾ ਅਲੀ ਜੇ ਜਬ ਉਸੇ ਦਿਲ ਦਾ ਕੀਆ ਹੋ ਕਹਿਰਾ ਮੈਨੂੰ ਸਾਰੀ ਪਰ ਯਹੀ ਕਹਿਣ ਲਗਾ ਉਸ ਕਾ ਬਲਦਾ ਮਗਰ ਸਭ ਸੇ ਜੁਦਾ ਲਗੇਤਾ ਹੈ ਮਾਰ ਕੇ ਜ਼ਿੰਦਾ ਜੋ ਕਰਤਾ ਖੁਦਾ ਲਗੇਦਾ ਹੈ ਸਦਕੇ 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 ਹੱਥ ਚ ਬੋਲ ਹੈਦਰੀ ਜੀ ਉਹ ਬਜ਼ੁਰਗ ਰਾ ਜਲਦੀ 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 ਮਿਹਰਬਾਨੀ ਮਿਹਰਬਾਨੀ ਜੀਓ ਜੀਓ ਹੱਥ ਚ ਹੈਦਰੀ ਮੈਂ ਦੱਸਣਾ ਜੋ ਪਾਕ ਅਲੀ ਕੀ ਹੈ ਰੱਬੇ ਕੋਨੈਨ ਕੇ ਰਾਜ਼ੂ ਕੋ ਅਲੀ ਕਹਤੇ ਹੈ ਦੀਨ ਇਸਲਾਮ ਕੇ ਨਾਜ਼ੂ ਕੋ ਅਲੀ ਕਹਤੇ ਹੈ ਹੈ ਮੁੱਲਾ ਤੁਮ ਤੋ ਕਹਤੇ ਹੋ ਅਲੀ ਜੁਜ਼ਵੇ ਇਬਾਦਤ ਨਹੀਂ ਆ ਮੁਝ ਸੇ ਪੂਛ ਮੈਂ ਅੱਲਾ ਕੀ ਇਬਾਦਤ ਕੋ ਅਲੀ ਕਹਤਾ ਹੂੰ ਲਓ ਜੀ ਸ਼ੇਰ ਇੱਕ ਔਖਾ ਜਿਹਾ ਹੋਰ ਪੜੀਏ ਮਲੰਗਾਂ ਦਾ ਮਿਜ਼ਾਜ ਬੈਠੇ ਹੋ ਜਿਹੜੇ ਮਲੰਗਾਂ ਦਾ ਮਿਜ਼ਾਜ ਉੱਥੇ ਹੀ ਆਇਆ ਜੇ ਅੱਲਾ ਵਾਸਤੇ ਤੁਸੀਂ ਪਿੱਛੇ ਨਾ ਰਵੇ ਅਜੇ ਉੱਥੇ ਹੀ ਆਇਆ ਜੇ ਜਿੱਥੇ ਮੈਂ ਚਾਹੁੰਦਾ ਮਲੰਗ ਹੋਵੇ ਤੇ ਹੋਵੇ ਚੁੱਪ ਮਲੰਗ ਨਹੀਂ ਜੇ ਜਾਣ ਬੁੱਝ ਕੇ ਚੁੱਪ ਹੋਵੇ ਤੇ ਸਮਝੋ ਬਈ ਕਿਸੇ ਨਾ ਕਿਸੇ ਪਲੈਨ ਤੇ ਬੈਠਾ ਸਹੀ ਹੈ ਹੁਣ ਥੋੜ੍ਹਾ ਜਿਹਾ ਜਾਗੀ ਹਾਂ ਕੁਝ ਰਾਜ਼ ਹੈ ਚੁੱਪ ਬੈਠਾ ਮਲੰਗ ਹੱਥਾਂ 'ਚ ਹੱਥ ਪਾ ਪਵੇ ਵੈਲਡ ਹੋਇਆ ਜ਼ਮੀਨ ਨਾਲ ਸੱਤਰਪੁਣਾ ਇਮਾਮ ਹੁਸੈਨ ਬਾਦਸ਼ਾਹ ਦਾ ਜ਼ਿਕਰ ਹੋਵੇ ਫਕੀਰ ਦੀ ਨਗਰੀ ਹੋਵੇ ਮੁਲਤਾਨ ਜੈਸੀ ਧਰਤੀ ਇਮਰਾਨ ਕਾਜ਼ਮੀ ਸੱਤਰ ਬੜੇ ਬੰਦਾ ਜ਼ਮੀਨ ਮਲ ਜੇ ਮੈਂ ਆਇਆ ਕਿਉਂ ਹਾਂ ਮੇਰੇ ਪਾਸੇ ਵੇਖਿਆ ਜੇ ਇਹ ਇੰਝ ਕਰਕੇ ਨੱਪ ਕੇ ਪਵੇ ਮਲੰਗ ਬੈਠਾ ਤੇ ਇੱਕ ਵਾਰੀ ਮੁੱਲਾ ਲੰਘਿਆ ਤੇ ਮਲੰਗ ਚੁੱਪ ਬਾਦਸ਼ਾਹ ਸ਼ਾਹ ਸ਼ਮਸ ਅੱਜ ਰਾਤੀ ਉਹ ਬੰਦਾ ਜਾਣੇ ਤੇ ਤੁਸੀਂ ਜਾਣੋ ਮੈਂ ਬੜਾ ਸ਼ਾਨ ਮਲੰਗ ਦੀ ਤੇ ਮਲੰਗਾਂ ਦੀ ਧਰਤੀ 'ਚ ਬਹਿ ਕੇ ਬੰਦਾ ਨਾ ਬੋਲੇ ਇੱਕ ਵਾਰੀ ਮੁੱਲਾ ਲੰਘਿਆ ਤੇ ਮਲੰਗ ਚੁੱਪ ਦੂਸਰੀ ਵਾਰੀ ਲੰਘਿਆ ਤੇ ਮਲੰਗ ਤੀਜੀ ਵਾਰੀ ਲੰਘਿਆ ਤੇ ਮਲੰਗ ਮੇਰੇ ਵੇਖ ਵੇਖੇ ਮਲੰਗ ਸਿਰ 'ਚ ਆ ਕੇ ਪੈਦਾ ਅਲੀ ਹੱਕ ਸ਼ਾਬਾਸ਼ ਸ਼ਾਬਾਸ਼ ਮਿਹਰਬਾਨੀ ਜਨਾਬ ਮਿਹਰਬਾਨੀ ਮਿਹਰਬਾਨੀ ਤਰਗੜਾ ਹੋਈ ਜਿਹੜੇ ਬੰਦੇ ਜ਼ਮੀਨ ਨਾਲ ਵੈਲਡੋ ਅਲੀ ਹੱਕ ਸੈਦ ਉਸਾ ਕਹਿੰਦਾ ਅਲੀ ਹੱਕ ਤੇ ਮੁੱਲਾ ਟੁਰਦਾ ਟੁਰਦਾ ਪਿੱਛੇ ਮੁੜ ਪਿਆ ਮਲੰਗ ਨੂੰ ਪਿਆ ਦੇ ਕਾਫਿਰ ਏ ਕਾਫਿਰ ਮਲੰਗ ਆਖਿਆ ਕਿਹਨੂੰ ਪਿਆ ਦੇ ਉਸ ਆਖਿਆ ਤੈਨੂੰ ਕਾਫਿਰ ਪਿਆ ਦੇ ਉਸ ਆਖਿਆ ਕਿਉਂ ਮੈਂ ਕੀ ਕੀਤਾ ਦੋ ਵਾਰੀ ਠੀਕ ਹੁਣ ਲੰਘਿਆ ਤੇ ਅਲੀ ਹੱਕ ਉਹ ਤੂੰ ਕਾਫਿਰ ਹੋ ਗਏ ਟੁੱਕਰ ਦਾ ਟੇਸਟ ਜਾਣੇ ਮਜਲਿਸ ਵਿੱਚ ਬੋਲਣਾ ਨਾ ਜਾਣੇ ਤੇਰੇ ਆਉਣ ਦਾ ਫਾਇਦਾ ਕੀ ਹੈ ਮੇਰੇ ਪਾਸੇ ਵੇਖ ਜਦੋਂ ਤੱਕ ਤੂੰ ਕਾਫਿਰ ਹੈ
دین دنیا بھول گیا ہے تو شیعہ ہو گیا ہے ملنگ علی دا اٹھیا مدار جا کے دے او کملی ماں دا بچہ تینوں پتہ ہی کوئی نہیں دین زندہ ہے جو اس دین کی ہے جان علی دین زندہ ہے جو اس دین کی میں سلام پہ کرتا ہوں میں سلام پہ کرتا ہوں واسطہ ہی مولا دا سرچا ملنگ دا جواب کچھ بھی میرا ہے میں نے لے جو بھی مانگو میں مجھے میرا لے دیتا ہے وہ ہر بات پہ تو کافر مجھے کہتا ہے جے بھی الزام میں تیرا مجھ کو بھلا لگتا ہے جے بھی الزام میں تیرا مجھ کو بھلا لگتا ہے نعرہ حیدر کا حرامی کو سزا لگتا ہے ہاں تو چلا